अपने चैनल करना सबसक्राइब बैल आइकन का बटन जरूर दबाना ताकि नवी वीडियो जी ढोडे तक आसानी पहुंच सके। वीडियो इस तरह जी बना लगा सिलसिलेवार वीडियो जिला गुजरात तहसील खारिया पिंड मलके दे नाले मंगलिया नौमी नहर की वीडियो तुसी वेखदे हो पे और माशाला दी वीडियो का जिहड़ा ना रिजल्ट मेरे कोले भी बड़ा आया है। कई भरा ने जी ना फोन किए ने कि नौमी की वीडियो फलानी जगह फोन आया नौमी की वीडियो एक बंदे ने फोन किया उन्हें आखिया हाजी साहब मैं भुलेखे भी रह के ना मैं उन्हें उन्होंने कहा कि कंजूसी बन जानी जे ना पैगाम दिया तो उन्हें कहा कि नौमी ने चैनल की माज मैं खरीदी है मैं अगे खरीदी एक शाम को भी लेकिन मैं एक शाम को खरीद के हट गया दूसरे चैनलों की मैं डंगर खरीदा रहा उन्होंने पूरा ना दसिया मैं जितू खरीदया लेकिन मैं इतना रफान पाई ये दसागा कि उन्होंने कहा जी नौमी को माज लैके गया तो मजा आया बड़ा तो है भी जनाब बंदा इन्हों के यानी कि सीर वाले इतने उसकी शादी हुई है इस पिंड मंगलीए आलमकी मसोदिया मुहम्मद इरफान ना है बंदे का पिंड ढींडा वो भागोवाल ढींडा गुज ग्रां के नेड़े तकरीबन चढ़ते लो जी इरफान साहब तुहाडा मैसेज मैं दे सड़िया मेरी तरफ सलाम भी है सारे भरावां नूं और जिते जिते भी भरा वीडियो वेखते हैं सारे बाकी कोई सलाम ने उहदे कोले नौमी कोले भी तो अगली गलबात जी वीडियो की शुरू करने फिर जरा सलाम दुआ भी भरावां दा लैने तो वीडियो फिर दोहरा देना जिला तहसील जिला गुजरात तहसील खारिया पिंड मंगलिया मलके दे नाल नौमी महर मझा ने तीन चार मझा गलबात तीन वीडियो चलानी सो दो विकियां भी हैं अगली गलबात जी वीडियो जो देखो पूछ लेने आओ जी मैर साहब अस्सलाम वालेकुम। मैं तू इरफान आख्या मेरी शादी उत्थे हुई है फिर डंगर माड़ा भी तू कह रहा नहीं नहीं हूं चंगा ही कहना नहीं मैं पहला इसे गल नहीं दसिया सरदार हाफिज़ अब्दुल्ला हां बलोच जी उन्होंने सलाम भेजा स्पेशल रात को फोन करके माशाल्लाह वालेकुम सलाम जी ते इरफान साहब का भी अभी शुक्रिया अदा करने हैं जी। एक सर वकार साहब ने चौधरी वकार साहब आलमकीम इंग्लैंड बिलांग फ्राम आजाद कश्मीर कोटली सही है जा उन्होंने भी स्पेशल सरकार साढ़े चैनल भी सराया है ते मेरी भी उन्हें बड़ी तारीफ की उन्हें गलबात की है थोड़ी भी असीं उन्होंने बड़े मशहूर हाँ बहुत शुक्रिया अदा करने डंगर लैन भावे ना लैन लेकिन उन्होंने कहा कि तुहाडे नाल राबता रहेगा तुहाडी सिस्टम अच्छा चल रहा है मजा आया तो उस तो अलावा मुस्लिम बाजवा साहब जी उन्होंने अभी बड़ा शुक्रिया अदा करने क्योंकि हर वीडियो के सू जनाब पैगाम कर देते हैं कॉल करते हैं साढ़े काम हौसला अफजाई करते हैं सराहते हैं हौसला अफजाई करते हैं यासर साहब साढ़े नाल ढल कका पिंड है माजरत चाहना सर उन्होंने को दो तीन दफा वीडियो के मैं उन्होंने ना ही लै सकिया हाजी साहब ने जरूर लिया लेकिन सर बहुत शुक्रिया थोड़ा जो मैं हर दफा याद कर दे भाई यासर आलमकीम अमेरिका पिंड ढल कका पिंड ढल मुस्लिम बाजवा आलमकीम आलैंड जा जा बिल्कुल ठीक है जा ते पसरूर पसरूर जी ठीक है जी जी और कोई जेड़ा रह गया भरा मोहसिन मलक मोहसिन लैणी जी आलमकीम स्पेन मलक मोहसिन जा ओ चाचा जी ये बाल साहब दे बेटे ने जे मलक मोहसिन जी जी ते भाई बिलाल आलमकीम फ्रांस जी जी पिंड उन्हां दा भी लैणी है पिंड लैणी है
ਜੀ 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 ਬਿਲਕੁਲ ਉਹਨਾਂ ਕਿਹਾ ਜੀ ਸਾਡੇ ਗਵਾਂਢ ਆ ਜੀ ਜੀ ਆਂਦੇ ਹੋ ਨਾਂ ਲੈ ਛੱਡੋ ਮੈਂ ਕਿਹਾ ਤੁਸੀਂ ਆਖਦੇ ਹੋ ਤੇ ਮੈਂ ਲੈਣਾ ਆਣਾ ਨਹੀਂ ਕਿਉਂ ਨਹੀਂ ਉਹਨਾਂ ਕਾਲ ਵੀ ਦੋ ਤਿੰਨ ਦਫਾ ਕੀਤੀ ਹੈ ਜੀ ਬਿਲਾਲ ਨੇ ਮੇਰੇ ਚੈਨਲ ਤੇ ਤਕਰੀਬਨ 8-10 ਮੱਝਾਂ ਲਿਆਂਦੀਆਂ ਨੇ ਜਮੀਰ ਕੋਲ ਅੱਛਾ ਜੇ ਉਹਨਾਂ ਦੇ ਭਰਾ ਨੇ ਪਿੱਛੇ ਉਹ ਬਰਾਰ ਤੇ ਯਾ ਇਬਰਾਰ ਤੇ ਫਿਰ ਵਕਾਰ ਸ਼ਾਹ ਜੀ ਜੀ ਚਲੋ ਅੱਲਾ ਪਾ ਖੈਰ ਕਰੇ ਕਿੰਨੇ ਡੰਗਰ ਨੇ ਅੱਜ ਡੰਗਰ ਸਰ 6 ਨਾ ਲੇਕਿਨ ਲਾਣੀਆਂ 3 ਨੇ ਤੇ ਲੇਕਿਨ ਮੈਂ ਭਰਾਵਾਂ ਦਾ 2-3 ਮਿੰਟ ਟਾਈਮ ਜ਼ਰਾ ਜ਼ਿਆਦਾ ਲੈਣਾ ਚਾਹਣਾ ਕੋਈ ਗੱਲ ਨਹੀਂ ਉਹਨਾਂ ਕੀ ਰਿਕੁਐਸਟ ਕਰਨਾ ਕਿ ਸਾਡੇ ਗਾਉਂ ਦਾ ਤੇ ਸਾਡੇ ਇਲਾਕੇ ਦਾ ਇੱਕ ਅਫਸੋਸਨਾਕ ਵਾਕਿਆ ਹੈ ਕਿ ਫਿਰ 2 ਮਹੀਨੇ ਬਾਅਦ ਸਾਡੇ ਪਿੰਡ ਦਾ ਇੱਕ ਲੜਕਾ 22-23 ਸਾਲ ਦੀ ਉਮਰ ਹੈ ਇਟਲੀ ਡੰਗੀ ਲਾ ਕੇ ਪਹੁੰਚਿਆ ਤੇ ਬੜੇ ਅਫਸੋਸ ਦੀ ਗੱਲ ਹੈ ਅੱਜ ਦਾ ਕੁੱਲ ਹੈ ਤੇ ਸਾਨੂੰ ਬਜ਼ਾਤੇ ਖੁਦ ਵੀ ਬੜਾ ਅਫਸੋਸ ਹੈ ਭਰਾਵਾਂ ਕੇ ਵੀ ਰਿਕੁਐਸਟ ਹੈ ਕਿ ਉਹਨਾਂ ਦੇ ਘਰ ਵਾਲਿਆਂ ਵਾਸਤੇ ਦੁਆ ਕਰਨ ਠੀਕ ਹੈ ਅੱਲਾ ਪਾਕ ਉਹਨਾਂ ਨੂੰ ਸਬਰੇ ਜਮੀਲ ਅਤਾ ਫਰਮਾਨ ਕਿਉਂਕਿ ਉਹਨਾਂ ਦੋ ਮਹੀਨੇ ਬਾਅਦ ਉਹਦੀ ਜਿਹੜੀ ਹੈ ਮਈਅਤ ਪਾਕਿਸਤਾਨ ਆਈ ਹੈ ਕਰੋਨਾ ਦੀ ਵਜ੍ਹਾ ਤੋਂ ਕੁਝ ਡਿਸਟਰਬੈਂਸ ਬਣੀ ਗਈ ਤੇ ਇਸ ਵਜ੍ਹਾ ਤੋਂ ਤੇ ਇੱਕ ਅਫਸੋਸ ਹੈ ਸਾਨੂੰ ਸਾਡੇ ਨਾਲ ਇੱਕ ਪਿੰਡ ਹੈ ਧੰਮ ਬਗਵਾਲ ਦੇ ਨਾਲ ਜੀ ਇਹ 2-3 ਦਿਨ ਪਹਿਲਾਂ ਬੱਟ ਮੁੜਾ ਇੱਕ ਗਲਬਨ ਮੇਰੇ ਦੇਹ 'ਚ ਨਾਂ ਨਹੀਂ ਰਿਹਾ ਯਾਦ ਉਹ ਐਕਸੀਡੈਂਟ ਨਾਲ ਲਾਲੇ ਮੂਸੇ ਫੋਤ ਹੈ ਉਹਦਾ ਵੀ ਬੜਾ ਅਫਸੋਸ ਹੈ ਅਤੇ ਭਰਾਵਾਂ ਅੱਗੇ ਵੀ ਰਿਕੁਐਸਟ ਹੈ ਕਿਉਂਕਿ ਹਰ ਬੰਦੇ ਨੇ ਇਸ ਦੁਨੀਆਂ ਤੋਂ ਜਾਣਾ ਹੈ ਲੇਕਿਨ ਜਵਾਨੀ ਦੀ ਮੌਤ ਹੈ ਜਿਹੜੀ ਉਹ ਜ਼ਿਆਦਾ ਅਫਸੋਸਨਾਕ ਹੁੰਦੀ ਹੈ ਤੇ ਭਰਾਵਾਂ ਅੱਗੇ ਸਰ ਬੜੀ ਰਿਕੁਐਸਟ ਹੈ ਬਾਕੀ ਇਹ ਦੁਨੀਆਂ ਦੇ ਵੇਲੇ ਨੇ ਤੇ ਲੱਗੇ ਹੀ ਰਹਿਣੇ ਨੇ ਸਾਰੇ ਦਿਨ ਲਓ ਜੀ ਨੌਮੀ ਦੀ ਗੱਲ ਤੁਸੀਂ ਸੁਣ ਲਈ ਹੋਣੀ ਹੈ ਉਹਨੇ ਸਿਰਫ ਕਿਹਾ ਦੁਆ ਵਾਸਤੇ ਜੀ ਜੀ ਕਿ ਇਹਨਾਂ ਦੇ ਪਿੰਡ ਜਿਹੜਾ ਫੋਤਕੀ ਹੋਈ ਹੈ ਜਾਂ ਦੂਸਰੇ ਧਾਮ ਪਿੰਡ ਜਿਹੜੀ ਹੋਈ ਹੈ ਦੁਆ ਕਰਨੀ ਹੈ ਕਿ ਅੱਲਾ ਪਾਕ ਉਹਨਾਂ ਦੇ ਪਿਛਲਿਆਂ ਨੂੰ ਜਿਤਨੇ ਵੀ ਉਹਨਾਂ ਦੇ ਬਸ ਮਨ ਗਨ ਹੈ ਨੇ ਨਾ ਉਹਨਾਂ ਨੂੰ ਅੱਲਾਹ ਤਾਲਾ ਸਬਰੇ ਜਮੀਲ ਅਤਾ ਫਰਮਾਏ ਔਰ ਉਹਨਾਂ ਨੂੰ ਅੱਲਾ ਪਾਕ ਰਹਿਮਤ ਔਰ ਠੰਡੀਆਂ ਛਾਵਾਂ ਅਤੇ ਠੰਡੀਆਂ ਜੰਨਤ ਦੀਆਂ ਹਵਾਵਾਂ ਜਿਹੜੀਆਂ ਨੇ ਉਹਨਾਂ ਦੇ ਕਬਰ ਵਿੱਚ ਅੱਲਾ ਤਾਲਾ ਆਪਣੇ ਫਜ਼ਲ ਨਾਲ ਬਚਾਏ ਇਹ ਦੁਆਈ ਅਤੇ ਸਾਰਿਆਂ ਭਰਾਵਾਂ ਅੱਗੇ ਗੁਜ਼ਾਰਿਸ਼ ਲਿਆਓ ਜੀ ਮੱਝਾਂ ਸ਼ੁਰੂ ਕਰੀਏ ਮੱਝਾਂ ਨੇ ਤ੍ਰੈ ਹੈ ਮਗਰ ਬੱਚਾ ਕੋਈ ਫਿਕਰ ਵਾਲੀ ਗੱਲ ਨੀ ਠੀਕ ਹੈ ਅੱਛਾ ਕੀ ਮੰਗਣਾ ਹੈ ਆਪਣਾ ਨੌਮੀ ਬਿਸਮਿਲਾ ਕਰੋ ਹਾਂਜੀ ਪਹਿਲੇ ਨੰਬਰ ਤੇ ਭਾਈ ਸਾਹਿਬ ਝੋਟੀ ਦੇ ਖਾਸ ਚੂਦੀ ਹੈ ਜੀ ਜੇ ਥੋੜੀ ਜਿਹੀ ਜੇ ਰਾਤ ਤੇ ਹੁੰਦੀ ਨਾ ਤੇ ਝੋਟੀ 3 ਲੱਖ ਰੁਪਏ ਦੀ ਹੈ ਲੇਕਿਨ ਫਿਲਹਾਲ ਦੀ ਡਿਮਾਂਡ ਹੈ ਜਿਹੜੀ ਜ਼ਿਆਦਾ ਜੀ ਕਰਨੀ ਹੈ 2,60,000 ਰੁਪਏ 2,60,000 ਰੁਪਏ 2,60,000 ਰੁਪਏ ਝੋਟੀ ਦਾ ਮੂੰਹ ਵਹਾ ਯਾਰ ਇੰਜ ਕਰਕੇ ਇਸ ਤਰ੍ਹਾਂ ਝੋਟੀ ਦੀ ਸ਼ਕਲ ਲਾਜ਼ਮੀ ਵਹਾਇਆ ਕਰੋ ਇਹਨੂੰ ਬੰਨੋ ਉਸ ਝੋਟੀ ਨੂੰ ਬੰਨ ਕੇ ਉੱਥੇ ਵਹਾਓ ਅੱਗੇ ਮਾਏ ਨੰਬਰ 2 ਖੋਲਣੀ ਹੈ ਅੱਛਾ ਜਿਹੜੀਆਂ ਮੱਝਾਂ ਗਈਆਂ ਨੇ ਕੋਈ ਯਾਦ ਹੈ ਕਿਤੇ ਕਿਤੇ ਗਈਆਂ ਨੇ ਨਾਲ ਵਿੱਚ ਇਹ ਵੀ ਦੱਸ ਦੇ ਜਾਈਏ ਇਹ ਗਈਆਂ ਨੇ ਅੱਛਾ ਦੋ ਤੇ ਗਈਆਂ ਜੇ ਲਾਹੌਰ ਕਾਰੀ ਸ਼ਾਹ ਮੁਹੰਮਦ ਸਾਹਿਬ ਉਹਨਾਂ ਦਾ ਪੋਤਾ ਜਿਹੜਾ ਸਲਾਮ ਜੀ ਉਹਨਾਂ ਭੇਜਿਆ ਹਾਫਜ਼ ਸਰਦਾਰ ਅਬਦੁੱਲਾ ਖਾਨ ਲੋਹ ਸਾਹਿਬ ਜੀ ਵਾਲੇਕੁਮ ਜੀ ਉਹਨਾਂ ਨੇ ਖੜੀਆਂ ਦੋ ਮੱਝਾਂ ਤੇ ਇੱਕ ਮੱਝ ਜਿਹੜੀ ਅੱਜ ਸਾਹਿਬ ਉਹ ਖੜੀ ਹੈ ਰਫਾਨ ਨੇ ਇੱਕ ਰਫਾਨ ਸਾਹਿਬ ਨੇ ਢੀਡੇ ਖੜੀ ਹੈ ਉਹ ਤਾਂ ਦੇਖੀ ਸ਼ੇਖੀ ਕੋਈ ਨਹੀਂ ਉਹਨਾਂ ਕਿਹਾ ਕਿ ਆਪਣੀ ਸਲੀ ਤੇ ਭੇਜ ਛੱਡੋ ਅਸੀਂ ਆਪਣੀ ਸਲੀ ਤੇ ਭੇਜੀ ਆ ਮਨਮਾਰੀ ਤੇ ਇੱਕ ਮੱਝ ਜਿਹੜੀ ਉਹ ਇੱਕ ਨਾਲ ਭੁੱਚ ਪਿੰਡ ਹੈ ਉੱਥੇ ਦੇ ਬੰਦੇ ਲੈ ਕੇ ਗਏ ਨੇ ਲੇਕਿਨ ਉਹ ਥਰੂ ਲੈ ਕੇ ਗਏ ਨੇ ਆਦਮ ਮਹਿਰ ਸਾਹਿਬ ਤੀਰੋ ਚੱਕ ਸਾਡੇ ਨਾਲ ਪਿੰਡ ਹੈ ਉਹਨਾਂ ਦੇ ਥਰੂ ਲੈ ਕੇ ਗਏ ਨੇ ਮੱਝ ਲਿਆਓ ਜੀ ਮੱਝ ਨੰਬਰ 2 ਮੱਝ ਨੰਬਰ 2 ਪਹਿਲੇ ਦੁਆਈ ਜਾ ਕੇ ਝੋਟੀ ਹੈ ਠੀਕ ਹੈ ਪਹਿਲੇ ਨੇ ਝੋਟੀ ਹੈ ਤੇ ਸੂਈ ਹੈ ਵੀ ਕੋਈ 4-5 ਦਿਨਾਂ ਦੀ ਹੈ 4-5 ਦਿਨਾਂ ਦੀ ਜਾ ਠੀਕ ਹੈ 4-5 ਦਿਨਾਂ ਦੀ ਜਾ ਮਗਰ ਬੱਚਾ ਕੀ ਇਹਦੇ ਮਗਰ ਕੱਟਿਆ ਜੀ ਸਾਹਿਬ ਇਹਦੇ ਮਗਰ ਕੱਟਿਆ ਜੀ ਠੀਕ ਹੈ ਮਗਰ ਕੱਟਿਆ 4-5 ਦਿਨਾਂ ਦੀ ਸੂਈ ਹੈ ਸੂਆ ਦੂਸਰਾ ਸੂਆ ਪਹਿਲਾ ਜੀ ਸਾਹਿਬ ਪਹਿਲਾ ਪਹਿਲਾ ਸੂਆ ਮਾਸ਼ਾਅੱਲਾ ਪਹਿਲਾ ਸੂਆ ਮੂੰਹ ਵਿੱਚ ਕੀ ਹੈ ਜਵਾਨ ਹੈ ਜਵਾਨ ਹੈ ਜੀ ਸੂਆ ਉੱਪਰ ਗਰੰਟੀ ਨਾਲ ਪਹਿਲਾ ਗਰੰਟੀ ਨਾਲ ਪਹਿਲਾ ਕਿਉਂਕਿ ਨੌਮੀ ਅੱਗੇ ਗੱਲਾਂ ਤੇਰੀਆਂ ਸਾਰੀਆਂ ਸਾਰੇ ਭਰਾ ਦੱਸਦੇ ਨੇ ਪਰ ਸੂਆ ਵੀ ਹਾਂਜੀ ਜੀ ਨੌਮੀ ਸਹੀ ਦੱਸ ਸਕਦਾ ਇਸ ਗੱਲ ਮੈਂ ਪਿਆ ਕਹਿਣਾ ਕਿ ਕਿਆ ਬਾਤ ਜੀ ਮਾਜ ਜੇ ਪਹਿਲੇ ਸੂਏ ਤੇ ਜਵਾਨ ਪਹਿਲੇ ਸੂਏ ਸ਼ਬਦ ਜਵਾਨ ਝੋਟੀ ਹੈ ਤੇ ਤਰੀਫਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕੋਈ ਨਹੀਂ ਕਰਨੀ ਨਹੀਂ ਉਹ ਕਰਨ ਦੀ ਜ਼ਰੂਰ ਕਿਹੜਾ ਰੇਡੀਓ ਤੇ ਕਿਸੇ ਬਿਲਕੁਲ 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 ਜੋ ਭਰਾਵਾਂ ਨੂੰ ਦਿਸਦੀ ਹੈ ਕਿ ਗੱਲਾਂ ਪੁੱਛਣ ਵਾਲੀਆਂ ਨੇ ਉਹ ਦੁੱਧ ਦਾ ਪੁੱਛੋ ਸੂਆ ਪੁੱਛੋ ਬਿਲਕੁਲ ਸੂਈ ਕਦੋਂ ਦੀ ਬਸ ਹੈ ਬਿਲਕੁਲ ਮਤਲਬ ਨਹੀਂ ਅੱਛਾ ਕੀ ਚੁਆਈ ਦੇ ਟਾਈਮ ਦੀ
ਆਈ ਸਾਹਿਬ ਸਾਰੀ ਝੋਟੀ ਕੋਲੇ ਦੁੱਧ ਹੈ 14 ਕਿਲੋ ਇਸ ਵੇਲੇ ਇਸ ਟਾਈਮ ਜੀ ਇਸ ਟਾਈਮ ਚੋਂ ਪੰਜਾਂ ਦਿਨਾਂ ਬੱਚਾ ਮਗਰ ਕੱਟਿਆ ਸੂ ਬੱਚਾ ਕੱਟਾ ਤੇ ਪਹਿਲੇ ਸੂਈ ਹੈ ਪਹਿਲੇ ਸੂਏ ਸੂਈ ਤੇ ਜਵਾਨ ਮੂੰਹ ਦੀ ਜਵਾਨ ਮੂੰਹ ਦੀ ਤੇ ਵੰਗਾ ਸ਼ੰਗਾ ਲਾਂਦੇ ਕੋ ਨਹੀਂ ਵੰਗਾ ਆਈ ਸਾਹਿਬ ਲਾ ਲਓ ਤਾਂ ਵੀ ਕੋ ਨਹੀਂ ਤੇ ਨਾ ਲਾਓ ਤਾਂ ਵੀ ਕੋ ਨਹੀਂ ਲੋ ਜੀ ਮਿੱਠੀ ਹੈ ਮਗਰ ਐਸੇ ਤਰੇ ਵਿੱਚ ਢੇਡ ਬੈ ਜੀ ਮਨਸੇ ਕੇ ਕੋ ਨਹੀਂ ਮੇੜ ਲਈ ਅੱਛਾ ਇੱਡੀ ਦੀ ਸਭ ਝੋਟੀ ਹੈ ਜਾਂ ਵੈਰੀ ਗੁੱਡ ਮਗਰ ਕੱਟਾ ਮਗਰ ਕੱਟਾ ਠੀਕ ਹੈ ਮਗਰ ਕੱਟਿਆ ਦੁੱਧ ਦੀ ਚਵਾਈ ਹੈ ਟਾਈਮ ਦੀ ਦੀ 7 ਕਿਲੋ 7 ਕਿਲੋ ਆਈ ਸਾਹਿਬ ਸਾਰੀ ਹੈ ਸਾਰੀ ਹੈ ਠੀਕ ਹੈ ਤੇ 14 ਕਿਲੋ ਦੁੱਧ ਦੇ ਦੋ ਟਾਈਮਾਂ ਦਾ ਦੋ ਟਾਈਮਾਂ ਦਾ 14 ਕਿਲੋ ਕੀ ਮੰਗਦੀ ਹੈ ਝੋਟੀ ਦਾ ਬਿਸਮਿਲ੍ਲਾ ਕਰੋ ਹਾਂ ਜੀ ਆਈ ਸਾਹਿਬ 3 ਲੱਖ ਤੇ 45000 ਰੁਪਏ ਇਸ ਝੋਟੀ ਦੀ ਡਿਮਾਂਡ 3 ਲੱਖ 45000 3 ਲੱਖ 45000 ਮਗਰ ਕੱਟਾ ਮਗਰ ਕੱਟਾ ਠੀਕ ਹੋ ਗਿਆ ਦੁੱਧ 14 ਕਿਲੋ ਦੁੱਧ 14 ਕਿਲੋ ਲਿਆਓ ਜੀ ਮਾਈ ਨੰਬਰ 3 ਝੋਟੀ ਨੰਬਰ 3 ਜੀ ਸੁਆ ਦੂਸਰਾ ਮਾਲਕਾਂ ਨੇ ਸਾਨੂੰ ਪਹਿਲੇ ਹੀ ਕਿਹਾ ਤੇ ਲੇਕਿਨ ਜਿਹੜੇ ਇਹਦੇ ਰੰਗ ਢੰਗ ਨੇ ਨਾ ਉਹਦੀ ਨਿਸਬਤ ਵੀ ਸਾਨੂੰ ਜਾਂ ਉਹ ਦੂਜੇ ਨੇ ਕਰ ਲਓ ਤਾਂ ਜੇ ਪਹਿਲੇ ਨੇ ਕਰ ਲਓ ਤਾਂ ਲੇਕਿਨ ਸਾਨੂੰ ਥਣਾ ਛਣਾ ਤੋਂ ਪਹਿਲੇ ਨਹੀਂ ਲੱਗਦੀ ਇਹ ਝੋਟੀ ਸਹੀ ਜਾਂ ਮਾਲਕਾਂ ਦੀ ਜਵਾਨ ਹੈ ਕਿ ਚਿੱਗੀ ਹੈ ਮੂੰਹ ਦੀ ਜਵਾਨ ਹੈ ਸਾਹਿਬ ਤੇ ਪਹਿਲੇ ਨੇ ਝੋਟੀ ਹੋ ਕੇ ਤੁਹਾਨੂੰ ਵੀ 1.5 ਸਾਲ ਹੋ ਗਿਆ ਚੈਨਲ ਤੇ ਕੰਮ ਕਰਦੇ ਆ ਤੁਹਾਡਾ ਚੈਨਲ ਯਾਦ ਆ ਗਿਆ ਸੱਚੀ ਯਾਰ ਨੌਮੀ ਅਸੀਂ ਗੱਲ ਹੀ ਗੱਲ ਡੱਕਣ ਤਾਂ ਲਗਾ ਜਿਹੜੀ ਮਾਂ ਦਾ ਰੇਟ ਵੀ ਲਾਇਆ ਬਿਜਲੀ ਦੀ ਜੀ ਜੀ ਕਿੱਥੇ ਕੀ ਛੋਟੀ ਉਹ ਆਈ ਸਾਹਿਬ ਇੱਕ ਤਾਂ ਰੇਡੀਅਮ ਲਾਇਆ ਦੋਏ ਬੋੜੀਆਂ ਜਾਂ ਇੱਕ ਚਾਰ ਨੰਬਰ ਤੇ ਇੱਕ ਪੰਜ ਨੰਬਰ ਤੇ ਉਹ ਕਾਰੀ ਸ਼ਾਹ ਮੁਹੰਮਦ ਸਾਹਿਬ ਦਾ ਪੋਤਾ ਨਾ ਹਫਜ਼ ਸਰਦਾਰ ਉਹ ਦੋਸਤ ਉਹ ਲੋਕ ਲੈ ਕੇ ਦੋਏ ਕੱਟੀਆਂ ਕਿੰਨੇ ਦੀ ਜੋੜੀ ਖੜੀ ਨੇ ਉਹ ਆਈ ਸਾਹਿਬ 6,40,000 ਡੇਢ ਸਾਲ ਦਾ ਅਰਸਾ ਹੋ ਗਿਆ ਤੁਹਾਨੂੰ ਚੈਨਲ ਬਣਾਉਂਦਿਆਂ ਤੇ ਇਮਾਨਦਾਰੀ ਨਾਲ ਕੋਈ ਆਈ ਸਾਹਿਬ ਮੇਰਾ ਤੁਸਾਂ ਮੇਰਾ ਕੋਈ ਮਤਲਬ ਹੈ ਕੋ ਲਾਲ ਸ਼ਾਲਤ ਨਹੀਂ ਆਪਣੀ ਮਾਂ ਦਾ ਨਾਲ ਦੱਸਣਾ ਜੇ ਪਹਿਲਾਂ ਐਡਾ ਡੰਗਰ ਪੂਰੇ 1.5 ਸਾਲ ਦੇ ਚੈਨਲ ਦੀ ਕਦੇ ਦੇਖਿਆ ਨਹੀਂ ਮਾਸ਼ਾਅੱਲਾ ਜੀ ਸੋਹਣੀ ਝੋਟੀ ਹੈ ਹਾਈਟ ਵੀ ਚੰਗੀ ਹੈ ਤੁਸੀਂ ਕਿਹਾ ਨਾ ਇਮਾਨਦਾਰੀ ਨਾਲ ਇੱਕ ਝੋਟੀ ਮੈਂ ਵੇਖੀ ਤਕਰੀਬਨ 3 ਹਫ਼ਤੇ ਹੋ ਗਏ ਨੇ ਅੱਛਾ ਹਾਈਟ ਉਹਦੀ ਇਹਦੇ ਜਿਹੜੀ ਸ਼ਰਾਫਤ ਕੋਲੇ ਕੰਮ ਹੁੰਦੀ ਝੋਟੀ ਮਾਸ਼ਾਅੱਲਾ ਇਹਦੇ ਵਿੱਚ ਸ਼ੱਕ ਕੋਨੀ ਅੱਖਾਂ ਦੋਵੇਂ ਖੋਲੀਆਂ ਨੇ ਪਰ ਉਹ ਦੱਸਣਾ ਤੇ ਤਾਂ ਜੇ ਅਸੀਂ ਕਿਸੇ ਨੇ ਉਂਝ ਸੁਣਨੀ ਇੱਕ ਬੜੀ ਵੇਖ ਲੈਣੀ ਹੈ ਮੂੰਹ ਬੂਥੀ ਵੀ ਲੰਮੀ ਵੇਖ ਲੈਣ ਦੇ ਆਪੇ ਮਾਸ਼ਾਅੱਲਾ ਜੋ ਕੁ ਹੋਇਆ ਬਣਤਰ ਉਹ ਵੰਡ ਵਿੱਚ ਅੱਲਾ ਨੇ ਬਣਾਈ ਹੈ ਜੀ ਭਰਾ ਦੇ ਸੋਹਣੀ ਜੀ ਗੱਲ ਸੁਣਾਣੀ ਹੈ ਜੀ ਆਸ਼ਾ ਵੀ ਦੀ ਗੱਲ ਝੋਟੀ ਝੋਟੀ ਹੈ ਨਾ ਸੋਹਣੀ ਉਹਦੇ ਸ਼ੱਕ ਤੋਂ ਨਹੀਂ ਵੇਖਣ ਵਿੱਚ ਅਗੂ ਵੇ ਸੁਣਿਆ ਦੇ ਨਸੀਬ ਨੇ ਨਾ ਜੀ ਜੀ ਤਰ੍ਹਾਂ ਦੇ ਸ਼ੱਕ ਕੋ ਨਹੀਂ ਨਾ ਵੇਖਣੀ ਇੰਨੇ ਸੋਹਣੀ ਜੀ ਗੱਲ ਸੁਣਾਣੀ ਆਸ਼ਾ ਵੀ ਝੋਟੀ ਦੀ ਗੱਲ ਕੋ ਨਹੀਂ ਸੁਣਾਣੀ ਅੱਛਾ ਵਜ੍ਹਾ ਇਹ ਹੈ ਯਾਰ ਬੰਦਾ ਵੀਡੀਓ ਦੇਖਦਾ ਮਾਝ ਦੇਖਦਾ ਲੇਕਿਨ ਗੱਲ ਬੰਦਾ ਉਹ ਹੀ ਪੁੱਛਦਾ ਜਿਸ ਬੰਦੇ ਨੂੰ ਮਾਝ ਦੀ ਕਿਸੇ ਨੂੰ ਸਮਝ ਆਵੇ ਬਾਕੀ ਲੋਕ ਚਿੰਗੇ ਲਾਣੇ ਵਾਲੇ ਬੜੇ ਹੁੰਦੇ ਨੇ ਸਾਡੀ ਕਿਸੇ ਨਾਲ ਕੋਈ ਦਿਲਬਾਜ਼ ਨਹੀਂ ਕੋਈ ਨਾਰਾਜ਼ੀ ਨਹੀਂ ਸਮਝ ਆਈ ਹੈ ਸਾਨੂੰ ਸੋ ਇੰਪਰੂਵ ਕਰਨ ਦਾ ਮੌਕਾ ਦਿੰਦੇ ਨੇ ਉਹ ਗੱਲ ਕਰਕੇ ਸਾਡੇ ਨਾਲ ਤੇ ਇਹਦੀ ਗੱਲ ਕੋ ਨਹੀਂ ਐਸਾ ਫਲਾਣੀ ਜਿਸ ਭਰਾ ਨੂੰ ਇਹਦੀ ਤਲਬ ਹੋਈ ਸਾਡੇ ਨਾਲ ਫੋਨ ਤੇ ਰਾਬਤਾ ਕਰ ਲੈ ਦਾ ਜਿਹੜੇ ਹਿਸਾਬ ਨਾਲ ਕਿਸੇ ਭਰਾ ਨੇ ਝੋਟੀ ਮੰਗੀ ਉਸ ਹਿਸਾਬ ਨਾਲ ਮਾਝ ਲਿਆਣੇ ਤੇ ਤੋਹਫਾ ਕਰਕੇ ਇਨਸ਼ਾਅੱਲਾ ਵੈਰੀ ਗੁੱਡ ਝੋਟੀ ਵੀ ਚੰਗੀ ਹੈ ਜੀ ਲਾਜਵਾਬ ਜੀ ਇਨਸ਼ਾਅੱਲਾ ਇਨਸ਼ਾਅੱਲਾ ਠੀਕ ਹੈ ਇਨਸ਼ਾਅੱਲਾ ਸਰ ਮਾਸ਼ਾਅੱਲਾ ਜਿੰਨੀ ਤਾਰੀਫ ਕਰੀਏ ਘੱਟ ਹੈ ਜਾ ਜਾ ਤਾਰੀਫ ਅੱਲਾ ਦੀ ਹੈ ਮਾਸ਼ਾਅੱਲਾ ਨੰਬਰ ਆਏ ਨੇ ਡੰਗਰ ਜਾ ਜਾ ਰੰਗ ਰੰਗ ਦੇ ਲੋ ਜੀ ਆਓ ਵੀਡੀਓ ਕਰੀਏ ਖਤਮ ਲੋ ਜੀ ਜਿਨ੍ਹਾਂ ਜਿਨ੍ਹਾਂ ਭਰਾਵਾਂ ਦੇ ਸਲਾਮ ਦੇਸੜੇ ਨੇ ਜਿਨ੍ਹਾਂ ਦੇ ਨੀ ਦੇਣ ਹੋਏ ਕੋਈ ਯਾਦ ਰਹਿ ਗਿਆ ਦੇਣ ਹੋਏ ਉਹਨਾਂ ਨੂੰ ਉਹਨਾਂ ਕੋਲ ਅਸੀਂ ਸਰ ਮਾਦ ਵਿੱਚ ਜਾਂਦੇ ਆ ਲੇਕਿਨ ਜਿਹੜੇ ਜਿਹੜੇ ਦੇਣ ਦੇ ਸਲਾਮ ਇਨਸ਼ਾਅੱਲਾ ਜਿਨ੍ਹਾਂ ਨੂੰ ਯਾਦ ਲਿਆ ਸਰ ਅਸੀਂ ਉਹਨਾਂ ਦਾ ਸਲਾਮ ਜ਼ਰੂਰ ਦੇਵਾਂਗੇ ਤੇ ਜਿਨ੍ਹਾਂ ਦਾ ਨੀ ਦੇਣਾ ਉਹਨਾਂ ਕੋਲ ਮਾਦ ਵਿੱਚ ਜਾਂਦੇ ਆ ਲੋ ਜੀ ਅੱਲਾ ਪਾਕ ਸਾਰਿਆਂ ਭਰਾਵਾਂ ਨੂੰ ਖੁਸ਼ ਰੱਖੇ ਸਿਹਤ ਦੇ ਜੇ ਤੰਦਰੁਸਤੀ ਦੇ ਜੇ ਹਾਂ ਜੀ ਇੱਕ ਭਾਈ ਹੋਰ ਇਹਨੇ ਜ਼ਿਲ੍ਹਾ ਭਾਵਨ ਨਗਰ ਤਹਿਸੀਲ ਚਿਸ਼ਤੀਆਂ ਅੱਛਾ ਸਰਫਰਾਜ਼ ਜੀ ਜੀ ਲੋ ਜੀ ਯਾਦ ਆ ਗਿਆ ਲੋ ਜੀ ਸਰਫਰਾਜ਼ ਸਾਹਿਬ ਤੁਹਾਡਾ ਸਲਾਮ ਨੌਮੀ ਤੱਕ ਮੈਂ ਪਹੁੰਚਾ ਸਕਿਆ ਵਾਲੇਕੁਮ ਸਲਾਮ ਸਰ ਤੁਹਾਨੂੰ ਵੀ ਸਾਡੀ ਤਰਫੋਂ ਸਲਾਮ ਔਰ ਇਹ ਉਹ ਜਵਾਨ ਨੇ ਇਹ ਉਹ ਜਵਾਨ ਨੇ ਤੁਹਾਨੂੰ ਵੀ ਦੱਸਣਾ ਪਰ ਆ ਵੀ ਸੁਣਦੇ ਨੇ ਪੇ ਜੀ ਜੀ ਇਹ ਉਹ ਜਵਾਨ 10 ਮਿੰਟ ਜਿਹੜੇ ਭਰਾ ਤੁਹਾਡੇ ਦੀ ਵੀਡੀਓ ਲੇਟ ਹੋ ਜੇ ਨਾ ਯਾਨੀ ਕਿ ਪੂਰੀ ਟੀਮ ਜਿਹੜੀ ਕਰਨਾਣੇ ਚੈਨਲ ਤੇ ਕਿਉਂਕਿ ਪਤਾ ਹੈ ਨਾ ਜਾ ਜਾ ਸਭ ਤੋਂ ਪਹਿਲਾਂ ਬੰਦਾ ਫੋਨ ਇਹ ਕਹਿ ਰਿਹਾ ਕਿ ਅੱਜ ਸਾਹਿਬ ਫਲਾਣੇ ਬੰਦੇ ਦੀ ਵੀਡੀਓ ਕੋਣੀ ਆਈ ਮਿਹਰਬਾਨੀ ਸਰ ਉਹਨਾਂ ਦੀ ਨਿਵਾਦ ਸ਼ੇ ਬਹੁਤ ਸ਼ੁਕਰੀਆ ਇਹ ਚਾਹਤ ਤੇ ਉਹਨਾਂ ਦੀ ਲਗਨ ਨੇ ਭਾਈ ਜੀ ਜ਼ਿਲ੍ਹਾ ਬਾਵਲ ਨਗਰ ਤਹਿਸੀਲ ਚਿਸ਼ਤੀਆਂ ਸਰਫਰਾਜ਼ ਸਾਹਿਬ ਲੋ ਜੀ ਨੌਮੀ ਸਾਹਿਬ ਨੂੰ ਤੁਹਾਡਾ ਸਲਾਮ ਪਹੁੰਚ ਗਿਆ ਮਿਹਰਬਾਨੀ ਸਰ ਬਾਕੀ ਦੂਜਾ ਸਲਾਮ ਜਿਹੜਾ ਉਹ ਜਿੱਥੇ ਕਿਹਾ ਜੀ ਉੱਥੇ ਉਹ ਵੀ ਪਹੁੰਚਾ ਦਿਆਂਗੇ ਮਿਹਰਬਾਨੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ
ਬਾਕੀ ਜਿਹੜੇ ਸਲਾਮ ਨੇ ਤੁਸੀਂ ਆਪੋ ਹੀ ਦੇ ਸਕਦੇ ਨੇ ਆਪਣੇ ਜੀ ਦੇ ਸਕਦੇ ਤੇ ਭਰਾਵਾਂ ਨੂੰ ਇੱਕ ਨਾਂ ਇੱਕ ਚਾਹੀਦਾ ਵਾ ਵਾਕਈ ਜੇ ਅਸੀਂ ਯਾਦ ਕਰਨੇ ਆ ਤੇ ਇਹ ਵੀ ਕਰਦੇ ਨੇ ਜਾਂ ਨਹੀਂ ਤੇ ਸਾਨੂੰ ਨਾਂ ਲੈਂਦੇ ਆ ਨੋਮੀ ਸਾਡਾ ਮੂੰਹ ਕੋਈ ਨਹੀਂ ਨਹੀਂ ਸਰ ਸਾਡਾ ਕਿਉਂ ਜਿਹੜਾ ਭਰਾ ਐਡੀ ਚਾਹਤ ਲਗਨ ਰੱਖਦਾ ਨਾ ਤੇ ਸਾਡਾ ਨਾਂ ਲੈਂਦੇ ਆ ਕੋਈ ਉਹਨਾਂ ਦਾ ਦਿਲ ਖੁਸ਼ ਹੁੰਦਾ ਬਹੁਤ ਸ਼ੁਕਰੀਆ ਸਰ ਜਿਹੜੇ ਸਾਡੀ ਯਾਦਰੀ ਇੱਜ਼ਤ ਕਰਦੇ ਨੇ ਬਹੁਤ ਸ਼ੁਕਰੀਆ ਲੋ ਜੀ ਅੱਲਾ ਖੈਰ ਕਰੇ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਨੇ ਆ ਬਾਕੀ ਮੁਲਕੇ ਪਾਕਿਸਤਾਨ ਪਾਕ ਆਰਮੀ ਦੀ ਸਲਾਮਤੀ ਦੀ ਦੁਆ ਰਹਿੰਦੀ ਦੁਨੀਆ ਤੱਕ ਤੁਸੀਂ ਭਰਾ ਸਾਰੇ ਇਹ ਜ਼ਰੂਰ ਮੰਗਦੇ ਰਹੇ ਕਰੋ ਦਿਲੋਂ ਹੋ ਕੇ ਅਤੇ ਅਗਲੀ ਗੱਲ ਜਿਹੜੀ ਹੈ ਉਹ ਨਸੀਬ ਦੀ ਹੈ ਅੱਲਾ ਪਾਕ ਖੈਰ ਕਰੇ ਪਾਕਿਸਤਾਨ ਜ਼ਿੰਦਾਬਾਦ।